ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਅੱਜ ਆ ਜੀ ਲੋਹੜੀ ਦਾ ਤਿਉਹਾਰ, ਸਾਰਿਆਂ ਨੂੰ ਲੋਹੜੀ ਦੀਆਂ ਬਹੁਤ ਬਹੁਤ ਵਧਾਈਆਂ ਸਾਰੇ ਵੀਰਾਂ ਨੂੰ। ਅਤੇ ਸਵੇਰੇ ਸਵੇਰੇ ਅੱਜ ਤਾਂ ਆਪਾਂ ਸਿਆੜ ਗਏ ਹੋਏ ਸੀ ਗੁਰਦੁਆਰਾ ਸਾਹਿਬ, ਉੱਥੇ ਅੱਜ ਬਾਬਾ ਜੀ ਦਾ ਜਨਮ ਦਿਨ ਹੁੰਦਾ ਵਾ ਅਤੇ ਭੋਗ ਪਏ ਆ। ਅੱਜ ਸਟੈਪ ਟੈਸਟ ਕਰੇ ਆਲੂਆਂ ਦੇ, ਵੀ ਜਿਹਨਾਂ ਦੇ ਵਿੱਚ ਬੇਲਾਂ ਵੱਢੀਏ ਕੰਪਨੀ ਵਾਲੇ ਆਲੂਆਂ ਦੀਆਂ, ਪੁਖਰਾਜ ਦੀ ਬੇਲ ਵੱਢਣ ਵਾਲੀ ਹੋਈ ਆ, ਉਹਦਾ ਰਾਸ਼ਨ ਬਣਦਾ ਵਾ, ਉਹਨੂੰ ਪੁੱਛਿਆ ਸੀਗਾ ਅਤੇ ਟੈਸਟ ਵੀ ਕਰਕੇ ਆਏ ਹਾਂ। ਅਤੇ ਸੋਹਣਾ ਝਾੜ ਆ ਰਿਹਾ ਪੁਖਰਾਜ ਦਾ, ਅਤੇ ਉਹਦੀ ਵੀ ਬੇਲ ਵੱਢਣੀ ਆ। ਦੋ ਤਿੰਨ ਟੈਸਟ ਹੋਰ ਕਰੇ ਸੀਗੇ, ਜੋਤੀ ਦਾ ਬਹੁਤ ਸੋਹਣਾ ਝਾੜ ਆਇਆ। ਅੱਜ ਚੱਲਦੀ ਹੈ ਜੀ ਗੱਠਿਆਂ ਦੀ ਬਿਜਾਈ, ਘਰ ਦੀ ਪਨੀਰੀ ਬੀਜੀ ਸੀ ਆਪਾਂ ਫੱਕ, ਜਦੋਂ ਬਾੜੀ ਬੀਜੀ ਦੀ ਝੋਨਾ ਵੱਢ ਕੇ ਉਦੋਂ ਨਾਲ ਹੀ ਫੱਕ ਫੁੱਕ ਬੀਜਤੀ ਸੀਗੀ, ਅਤੇ ਘਰ ਦੀ ਪਨੀਰੀ ਹੋ ਗਈ ਵਧੀਆ। ਯਾਰ ਇੰਨੀ ਕੁ ਜਗ੍ਹਾ ਬੀਜ ਦੇਣੀ ਆ, ਫਿਰ ਕਾਫੀ ਟਾਈਮ ਲੰਘ ਜਾਂਦਾ ਆਪਣਾ। ਚੱਲਦੀ ਆ ਬਿਜਾਈ, ਗੱਠੇ ਬੀਜਣ ਲੱਗੇ ਹੋਏ ਅੱਜ। ਉੱਥੇ ਫਾਰਮ 'ਤੇ ਬੀਜੀ ਸੀਗੀ ਪਨੀਰੀ, ਆਵੇ ਲੈ ਕੇ ਆਏ ਪੱਟ ਕੇ। ਅੱਜ ਗੱਡੀ ਧਵਾਈ ਆ, ਐਨ ਚਮਕਾ ਤੀ ਬੰਦਿਆਂ ਨੇ, ਪਰ ਬਾਹਲੀ ਵਧੀਆ ਗੱਡੀ ਯਾਰ। ਉੱਥੇ ਤਾਂ ਆਉਂਦੇ ਆ ਆਪਣੇ ਇੱਥੇ ਭਾਈ ਵਾਲੇ ਕੋਲ ਆ ਨਾ, ਨਵਾਂ ਖੁੱਲ੍ਹਿਆ ਵੀ ਯਾਰ, ਇੰਨੀ ਰੀਝ ਲਾਉਂਦੇ ਆ ਨਾ, ਬੁਰਸ਼ ਲੈ ਕੇ ਰੀਝਾਂ ਲਾ ਦਿੰਦੇ ਐਨ ਪੂਰੀਆਂ, ਨਿੱਕੇ ਨਿੱਕੇ ਬੁਰਸ਼ ਲੈ ਕੇ ਤਾਕੀਆਂ ਦੇ ਵਿੱਚ, ਬਹੁਤ ਸੋਹਣੀ ਗੱਡੀ। ਤਾਂ ਇਹ ਵੀਰੇ ਆਪਣੀ 826 ਕਣਕ ਆ ਖੜ੍ਹੀ ਆ, ਦੇਖ ਲਓ ਪੂਰੀ ਵਧੀਆ ਐਨ ਝੋਟੇ ਦੇ ਸਿਰ ਅਰਗੀ ਸੋਹਣੀ ਖੜ੍ਹੀ ਐਨ ਪੂਰੀ। ਪਾਣੀ ਲੱਗ ਗਿਆ, ਦੋ ਰਿਓ ਪਾਤੇ, ਕੋਈ ਦਵਾਈ ਨਹੀਂ ਪਾਈ, ਨਾ ਪਾਉਣੀ ਆ ਬਸ। ਆਹ ਕੁੜੀ ਦੇ ਸੌਂਗ ਸੁਣ ਕੇ ਨਾ ਪੁਰਾਣਾ ਟਾਈਮ ਯਾਦ ਆ ਜਾਂਦਾ। ਅਰਪਣ ਸੰਧੂ ਆ ਕੁੜੀ ਦਾ ਨਾਂ। ਪੁਰਾਣੇ ਨਾ ਚਿੱਤਰਹਾਰ ਜਦੋਂ ਚੱਲਦਾ ਹੁੰਦੇ ਉਦੋਂ ਇਹੋ ਜਿਹੇ ਮਿਊਜ਼ਿਕ ਆਉਂਦੇ ਹੁੰਦੇ ਸੀ ਨਾ, ਉਹ ਟਾਈਮ ਇੰਨਾ ਕੁ ਯਾਦ ਆਉਂਦਾ ਕਿ ਯਾਰ ਵੀ ਹਾਂ ਉਹੀ। ਬੜੀ ਵਧੀਆ ਲੱਗਦੀ ਆ ਸੁਣਨ ਨੂੰ ਇਹ ਕੁੜੀ, ਸੁਣ ਕੇ ਦੇਖਿਓ ਅਰਪਣ ਸੰਧੂ ਆ ਕੁੜੀ ਦਾ ਨਾਂ, ਬਹੁਤ ਵਧੀਆ ਲੱਗਦੀ ਆ ਸੁਣਨ ਨੂੰ, ਸੋਹਣੀਆਂ ਲੱਗਦੀਆਂ ਗੱਲਾਂ, ਨੋਰਮਲ ਜਿਹਾ ਨਾ ਸ਼ੋਰ ਸ਼ਰਾਬੇ ਵਾਲਾ ਮਿਊਜ਼ਿਕ, ਨੋਰਮਲ ਜਿਹਾ ਮਿਊਜ਼ਿਕ ਆ। ਕਿੰਨਾ ਸੋਹਣਾ, ਬਹੁਤ ਵਧੀਆ ਲੱਗਦਾ। ਬੰਗਲੇ ਨੂੰ ਅੱਜ ਲੰਚ ਦੇ ਵਿੱਚ ਵਧੀਆ ਫੂਡ ਮਿਲਿਆ ਹੈ ਨਾ, ਕਿ ਬੰਗਲਾ ਦੋ ਵਾਰ ਨੰਘਾ ਹਟਿਆ ਅੰਦਰ, ਫਿਰ ਬਾਹਰ ਕੱਢ ਦਿੰਦਾ, ਉਹ ਲੈ ਕੇ ਪਤਾ ਨਹੀਂ ਉਹ ਤੋਂ ਅੱਡ ਨਹੀਂ ਹੋ ਰਿਹਾ ਹੈ ਨਾ, ਚੂਹਾ ਚੰਗਾ ਵੱਡਾ ਲੱਭਿਆ ਹੋਇਆ, ਗਰਦਨ ਦੇ ਵਿੱਚ ਤੱਕ ਲੈ ਗਿਆ ਫੇਰ ਕੱਢ ਦਿੰਦਾ ਵਿਚਾਰਾ, ਪਤਾ ਨਹੀਂ ਭਾਰ ਸਿਰੇ ਨੂੰ ਜਾਂਦਾ ਨਹੀਂ, ਅਤੇ ਸਾਲਾ ਤੂੰ ਚੁੰਝਾਂ ਨਾਲ ਖਾ ਲਾ, ਲੈ ਕੇ ਮਿਲਣਾ ਤਾਂ ਉੱਡ ਨਹੀਂ ਹੋ ਰਿਹਾ, ਤਾਂ ਹੀ ਨਹੀਂ ਉੱਡਦਾ।
ਚੱਲ ਕੋਈ ਨਹੀਂ, ਇੰਜੋਏ ਕਰ ਅੱਜ ਦਾ ਫੂਡ। ਬਹਿ ਗਿਆ ਆਪਣੇ ਵਾਂਗੂ ਬੱਟ 'ਤੇ ਵੀ, ਅੱਜ ਦਾ ਬੱਟ 'ਤੇ ਬਹਿ ਕੇ ਖਾਊਂ ਕਹਿੰਦਾ ਬੰਗਲਾ। ਕਹਿੰਦਾ ਅੱਜ ਚੱਲਦਾ ਪਖਰਾਜ ਦੇ ਵਿੱਚ ਬੇਲ ਵੱਢਣ ਦਾ ਕੰਮ। ਇਹਦਾ ਝਾੜਨਾ ਵੀਰੇ ਆਪਾਂ ਉੱਦਣ ਚੈੱਕ ਕਰਿਆ ਸੀਗਾ, ਜਿੱਦਣ ਮੈਂ ਉਹ ਸਟੋਰੀ ਆਡੀਓ ਆਪਣੀ ਰੀਲ ਪਾਈ ਸੀਗੀ, ਅਤੇ ਉੱਦਣ ਵੀਡੀਓ ਵੀ ਪਾਈ ਸੀ ਮੈਂ, ਅਤੇ ਵੀ ਉੱਦਣ ਇਹਦਾ 8 ਕਿਲੋ 8.25 ਆਇਆ ਸੀ, ਅਤੇ ਅੱਜ ਦੁਬਾਰਾ ਫਿਰ ਚੈੱਕ ਕਰਿਆ, ਅੱਜ 9 ਕਿਲੋ ਆਉਣ ਲੱਗ ਗਿਆ ਝਾੜ 3 ਮੀਟਰ ਦੇ ਵਿੱਚੋਂ। ਅਤੇ ਹੁਣ ਤਾਂ ਕਰਕੇ ਅੱਜ ਮੈਂ ਕਿਹਾ ਤੂੰ ਵੱਢ ਦੇ ਵੇਲ, ਆਲੂ ਸਾਈਜ਼ ਵੱਡਾ ਹੋ ਗਿਆ ਫਿਰ ਰਾਸ਼ਨ 'ਚ ਚੱਲ ਜਾਣਾ, ਫਿਰ ਕੋਈ ਫਾਇਦਾ ਨਹੀਂ। ਇਹ ਹੈਗਾ ਪਖਰਾਜ ਆਲੂ ਆਪਣਾ। ਦੇ ਲਓ ਇੱਥੇ ਇਹਨੂੰ ਜਮ੍ਹਾਂ ਨਹੀਂ ਬਿਲਕੁਲ ਬਿਮਾਰੀ ਬਿਮੂਰੀ ਦਾ, ਨੌ ਨਿਸ਼ਾਨ ਕੀ ਇੱਥੇ ਆਇਆ ਹੋਵੇ ਤਾਂ ਬਿਲਕੁਲ ਐਨ ਸਾਫ਼ ਸੁਥਰੇ ਆਲੂ ਪਏ ਆ, ਅਤੇ ਵਧੀਆ ਵਾ। ਠੀਕ ਆ, ਤੁਹਾਨੂੰ ਦਿਖਾਵਾਂ ਇਹਦਾ ਸਾਈਜ਼ ਵੀਰੇ ਮੈਂ, ਕਿੱਡਾ ਹੋ ਗਿਆ ਆਲੂ ਇਹ। ਇਹਦੀ ਬਿਜਾਈ ਨਾ ਵੀਰੇ 28 ਅਕਤੂਬਰ ਦੀ ਸੀਗੀ, ਕਟਾਣੀ ਪੱਟੀ ਹੈ ਇਹਨੂੰ 3, ਇੱਕ ਆਲੂ ਪੱਟਿਆ ਜਾਣੀ। ਇੰਨੇ ਆਲੂ ਨਿਕਲੇ ਇਹਦੇ, 1, 2, 3, 4, 5, 6, 7, 8, 9 ਆਹ ਤਾਂ ਚਲੋ ਇਹ ਨਹੀਂ ਆਉਣੇ ਕੰਮ, ਇੰਨੇ ਆਲੂ ਨਿਕਲੇ ਪੂਰਾ ਵਧੀਆ ਪ੍ਰੋਪਰ ਸਾਈਜ਼ ਐਨ ਫੱਟੇ ਚੱਕ ਸਾਈਜ਼ ਬਣਿਆ ਹੋਇਆ, ਨਾ ਬੜਾ ਰਾਸ਼ਨ ਨਾ ਉਹ। ਇਹਦੀ ਹੁਣ 9 ਕਿਲੋ ਝਾੜ ਆ ਗਿਆ ਸੀਗਾ, ਤਾਂ ਕਰਕੇ ਅੱਜ ਵੱਢਣ ਲਾਇਆ ਵੀ ਵੱਢ ਦੇ, ਕੁਛ ਨਹੀਂ ਹੁੰਦਾ ਦੇਖੀ ਜੋ, ਫਿਰ ਐਵੇਂ ਰਾਸ਼ਨ 'ਚ ਚਲੇ ਗਿਆ ਤਾਂ ਫਿਰ ਔਖਾ ਕਰੂਗਾ ਕੰਮ, ਅਤੇ ਫਿਰ ਪੈਸੇ ਨਹੀਂ ਬਣਦੇ ਯਾਰ ਵੀਰੇ, ਫਿਰ ਪੈਸੇ ਘੱਟ ਬਣਦੇ ਆ। ਜਿਹੜਾ ਰਾਸ਼ਨ 'ਚ ਲੈ ਕੇ ਜਾਣਾ ਉਹ ਆਪਾਂ ਕੱਲ੍ਹ ਤੁਹਾਨੂੰ ਦਿਖਾਇਆ ਹੀ ਆ, ਵੀ ਜਿੱਥੇ ਕੱਲ੍ਹ ਸਪਰੇ ਕਰੀ ਆ ਉਹ ਆਪਾਂ ਰਾਸ਼ਨ 'ਚ ਲੈ ਜਾਣਾ, ਉਹਨੂੰ ਰਾਸ਼ਨ 'ਚ ਲੈ ਕੇ ਜਾਵਾਂਗੇ। ਉਹ ਰਾਸ਼ਨ ਦੇ ਵਿੱਚ ਤਾਂ ਹੀ ਕੱਲ੍ਹ ਉਹ ਤਾਂ SOP ਮਾਰਤੀ ਵੀ ਉੱਥੇ ਕਰਿਆ ਵਾ, ਵੀ SOP ਕਰਦੀ ਹੈ ਠੀਕ ਆ, SOP ਮਤਲਬ 0050 ਕਰਤੀ,
ਧਰਤੀ ਸੀਗੀ ਉਹ 'ਤੇ। ਦੇਖੋ ਵੀਰੇ ਮਸ਼ੀਨਰੀ ਦਾ ਸੌਖ ਤਾਂ ਹੈਗਾ ਹੀ ਆ। ਦੇਖੋ ਆਪਾਂ ਕਈ ਵਾਰ ਸੋਚਦੇ ਕਈ ਚੀਜ਼ਾਂ ਦਾ ਹੁੰਦਾ ਵੀਰੇ ਵੀ ਕਈ ਚੀਜ਼ਾਂ ਦਾ ਸੌਖ ਆ ਤਾਂ ਉਹਦਾ ਕੁਛ ਨਾ ਕੁਛ ਡਿਸਪੁਆਇੰਟ ਆਪਾਂ ਉਹ ਤੋਂ ਹੁੰਦੇ ਹੀ ਹੁੰਦੇ ਹਾਂ ਮਾੜਾ ਮੋਟਾ, ਹੈ ਨਾ। ਕਿ ਜਿਵੇਂ ਬਾਹਲੇ ਵੀਰਾਂ ਦੇ ਸਵਾਲ ਆਉਂਦੇ ਆ ਵੀਰੇ ਵੀ ਇਹ ਬੰਨੇ 'ਤੇ ਆਲੂ ਨੰਗਾ ਕਰ ਜਾਂਦਾ ਜਾਂ ਇੱਦਾਂ ਕਰਦਾ, ਤੁਸੀਂ ਦੇਖ ਲਓ ਵੀਰੇ ਮੁੜ ਗਿਆ ਇੱਥੋਂ ਟਰੈਕਟਰ, ਹੈ ਨਾ, ਕੀ ਨੰਗਾ ਕਰਿਆ। ਅਸੀਂ ਕਿਵੇਂ ਕਰਦੇ ਹਾਂ, ਜਿਵੇਂ ਹੁਣ ਇੱਕ ਬੰਦਾ ਮਗਰ ਮਗਰ ਆਪਣਾ ਰੋਹੋ ਰਹਿੰਦਾ, ਹੈ ਨਾ, ਉਹ ਵੇਲ ਵੱਢ ਦਿੰਦਾ ਜਿੱਥੇ ਕਿਤੇ ਰਹਿ ਗਈ ਅਤੇ ਉਹਨੇ ਆਲੂ ਚੱਕ ਕੇ ਵਿੱਚ ਦੇ ਦੇਣਾ ਜਿੱਥੇ ਕਿਤੇ ਨੰਗਾ ਹੋ ਗਿਆ ਟਾਇਰਾਂ ਨਾਲ, ਹੈ ਨਾ। ਸਿਰਫ ਦੋ ਵੱਟਾਂ ਦੇ ਮਿੱਧ ਹੁੰਦੀਆਂ ਨੇ ਅਤੇ ਚਾਰਨਾਂ ਨੂੰ ਆਹ ਦਮੂਰਲੀਆਂ ਦੋਵਾਂ ਤੱਕ ਤਾਂ ਟਰੈਕਟਰ ਪਹੁੰਚਦਾ ਵੀ ਨਹੀਂ ਹੈਗਾ, ਹੈ ਨਾ। ਅਤੇ ਇੱਦਾਂ ਹੀ ਹੁੰਦਾ। ਅਤੇ ਵੀਰੇ ਇਹਦੇ ਨਾਲ ਦੇਖੋ ਜੇ ਤੁਸੀਂ ਧਿਆਨ ਦਿਓਗੇ ਨਾ, ਜਦੋਂ ਆਪਾਂ ਰਾਸ਼ਨ ਆਲੂ ਦਾ ਕੰਮ ਕਰਦੇ ਹਾਂ, ਜੇ ਆਪਾਂ ਉਹਦੀ ਵੇਲ ਵੱਢਦੇ ਹਾਂ, ਉਹਦੇ ਵਿੱਚ ਤੁਸੀਂ ਦੇਖਿਓ ਕਿ ਉਹਦਾ ਆਲੂ ਦਾ ਕਿੰਨਾ ਫਰਕ ਪੈਂਦਾ ਵਾ, ਆਲੂ ਦੇ ਉੱਤੇ ਦਾਤੀ ਦੇ ਟੱਕ ਕਿੰਨੇ ਲੱਗਦੇ ਆ, ਤੁਸੀਂ ਗੌਰ ਕਰਿਓ ਉਸ ਚੀਜ਼ 'ਤੇ। ਅਤੇ ਇਹ ਚੀਜ਼ਾਂ ਨੂੰ ਗੌਰ ਕਰਨਾ ਪੈਂਦਾ ਵੀਰੇ। ਅਤੇ ਦਾਤੀ ਦਾ ਟੱਕ ਬਹੁਤ ਲੱਗਦਾ ਜਦੋਂ ਆਪਾਂ ਰਾਸ਼ਨ ਦਾ ਆਲੂ ਕੰਮ ਕਰਦੇ ਹਾਂ। ਹਾਂ, ਜਾਂ ਲੇਬਰ ਨੂੰ ਕਵੇ ਵੀ ਭਾਈ ਅਸੀਂ ਵੇਲ ਵਧਾਉਣੀ ਨਹੀਂ ਅਤੇ ਵੇਲ ਪਟਾਉਣੀ ਆ, ਕਿਉਂਕਿ ਕਈ ਮੈਂ ਦੇਖਿਆ ਵੀਰ ਵੀ ਜਿਹੜੇ ਵੇਲ ਵਧਾਉਂਦੇ ਆ ਪਟਾਉਂਦੇ ਆ ਦਾਤੀ ਨਹੀਂ ਵਰਤਣ ਦਿੰਦੇ, ਵੀ ਹੱਥ ਨਾਲ ਖਿੱਚੀ ਚੱਲੋ। ਅਤੇ ਫਿਰ ਉੱਤੋਂ ਫਿਰ ਉਹਦੇ ਨਾਲ ਯਾਨੀ ਕਿ ਡਬਲ ਕੰਮ ਹੋ ਜਾਂਦਾ ਕਿ ਬੰਦਾ ਮਗਰ ਇੱਕ ਆਲੂ ਵਿੱਚ ਦੇਣ ਵਾਲੇ ਵੀ ਚਾਹੀਦੇ ਆ। ਆਪਾਂ ਤਾਂ ਲੇਬਰ ਦਾ ਕੰਮ ਘਟਾਉਣਾ ਵਾ ਅਤੇ ਉਹਦੇ ਨਾਲ ਲੇਬਰ ਦਾ ਕੰਮ ਹੋਰ ਵੱਧ ਜਾਂਦਾ। ਅਤੇ ਬਸ ਇਹੀ ਚੀਜ਼ਾਂ ਨੇ ਕਿ ਸਾਨੂੰ ਯਾਰ ਮੈਨੂੰ ਯਾਰ ਵੀਰੇ ਤਾਂ ਇਉਂ ਹੁੰਦਾ ਮੈਨੂੰ ਵੀ ਜਿੰਨਾ ਕੰਮ ਮਸ਼ੀਨਰੀ ਨਾਲ ਹੋ ਜਾਵੇ ਉਹਦੇ ਵਰਗੀ ਰੀਸ ਨਹੀਂ। ਅਤੇ ਰਹੀ ਗੱਲ ਵੀਰੇ ਮਸ਼ੀਨਰੀ ਦੀ, ਤੁਸੀਂ ਦੇਖ ਲਓ ਵੀ ਕੀ ਨੁਕਸਾਨ ਕੋਈ ਮਗਰ ਕਰਦੀ ਹੈ। ਇੱਕ ਕਈ ਵੀਰਾਂ ਦੇ ਮੈਨੂੰ ਫੋਨ ਆਉਂਦੇ ਹੁੰਦੇ ਆ ਕਿ ਵੀਰੇ ਯਾਰ ਪਾਣੀ ਲਾਈਏ ਜਾਂ ਨਾ ਲਾਈਏ, ਤਾਂ ਵੀਰੇ ਪਾਣੀ ਲਾਓ, ਜ਼ਰੂਰ ਲਾਉਣਾ ਪੈਣਾ ਪਾਣੀ ਆਪਾਂ ਨੂੰ। ਪਾਣੀ ਤੋਂ ਬਿਨਾਂ ਆਪਣੀ ਫਸਲ ਨੇ ਸਹਿਜ ਨਹੀਂ ਕਰਨਾ ਆਲੂ ਨੇ, ਕਿਉਂਕਿ ਇਸ ਵਾਰ ਆਲੂ ਦੇ ਵਿੱਚ ਮੀਂਹ ਤਾਂ ਪਿਆ ਨਹੀਂ, ਸਿਆਲਾਂ ਦੇ ਵਿੱਚ ਵੀ ਆਪਣੇ ਮੀਂਹ ਪੈ ਗਏ, ਮੀਂਹ ਨਾਲ ਸਹੀ ਹੋ ਜਾਊ। ਮੀਂਹ ਨਾ ਪੈਣ ਦੇ ਕਾਰਨ ਵੀਰੇ ਪਾਣੀ ਲਾਉਣਾ ਹੀ ਪੈਣਾ, ਪਾਣੀ ਲਾਉਣ ਦੇ ਨਾਲ ਹੀ ਸਹਿਜ ਵੱਡਾ ਹੋਣਾ। ਜਿਹੜੇ ਆਲੂ ਛੋਟੇ ਆ ਉਹਨਾਂ ਨੂੰ ਤਾਂ ਪਾਣੀ ਜ਼ਰੂਰ ਲੱਗੂਗਾ ਵੀਰੇ, ਜੇ ਆਪਾਂ ਰਾਸ਼ਨ ਦਾ ਕੰਮ ਕਰਨਾ ਤਾਂ ਆਪਾਂ ਨੂੰ ਪਾਣੀ ਵੀ ਲਾਉਣ ਦੀ ਲੋੜ ਹੈਗੀ ਆ। ਸਾਡੇ ਪਾਣੀ ਚੱਲਦਾ ਵੀਰੇ ਸਾਰੇ ਪਾਸੇ, ਜਿਹੜਾ ਪਤਾ ਵੀ ਆਪਾਂ ਰਾਸ਼ਨ ਬਣਾਉਣਾ ਉਹ 'ਚ ਸਾਰੇ 'ਚ ਪਾਣੀ ਚੱਲਦਾ ਵੀਰੇ, ਸਾਰੇ ਕਿਤੇ ਜਿੱਥੇ ਵੀ ਹੈਗਾ, ਹਿਮਾਲਣੀ 'ਚ ਵੀ ਲਾਇਆ, ਪਖਰਾਜ 'ਚ ਵੀ ਲਾਇਆ, ਹੈ ਨਾ, ਸਾਰੇ ਕਿਤੇ ਪਾਣੀ ਚੱਲਦਾ। ਹੁਣ ਆਪਣੇ ਪਖਰਾਜ ਉੱਧਰ ਜਿਹੜਾ ਸੀਗਾ ਪਖਰਾਜ, ਉਹਨੂੰ ਸਾਰੇ ਨੂੰ ਪਾਣੀ ਚੱਲਦਾ ਵੀਰੇ, ਸਾਰੇ ਨੂੰ ਲਾਉਣਾ ਪਾਣੀ। ਕਰੋਡਾ ਸੀਗਾ ਆਪਣਾ, ਉਹ ਕਰੋਡਾ ਲੇਟ ਲੱਗਿਆ ਸੀ, ਉਹਨੂੰ ਵੀ ਪਾਣੀ ਲਾਉਣਾ, ਹੈ ਨਾ। ਪਾਣੀ ਤਾਂ ਵੀਰੇ ਲਾਉਣਾ ਹੀ ਪੈਣਾ, ਪਾਣੀ ਲਾਉਣ ਬਿਨਾਂ ਸਰਨਾ ਨਹੀਂ ਹੈਗਾ, ਪਾਣੀ ਦਾ ਲਾਉਣਾ ਜ਼ਰੂਰੀ ਆ। ਆਲੂ ਨੂੰ ਪਾਣੀ ਵੀ ਬਹੁਤ ਜ਼ਰੂਰੀ ਹੈ, ਇਉਂ ਨਹੀਂ ਹੈਗਾ ਕਿ ਪਾਣੀ ਦੀ ਗੱਲ ਆਲੂ ਨੂੰ ਬਹੁਤ ਜ਼ਰੂਰੀ ਆ। ਅਤੇ ਜਿਹੜੇ ਵੀਰਾਂ ਰਾਸ਼ਨ ਬਣਾਉਣਾ, ਅਤੇ ਰਾਸ਼ਨ ਬਣਾਉਣ ਦੇ ਲਈ ਵੀਰੇ ਆਲੂ ਤਾਂ ਗਿੱਲੇ ਚਾਹੀਦੇ, ਗਿੱਲੇ ਕਰੋ ਉਹਨਾਂ ਨੂੰ ਵਧੀਆ ਵਾ। ਇਹ ਆਪਣਾ ਜਦੋਂ ਮੀਂਹ ਪੈਂਦਾ, ਜਦੋਂ ਆਪਣਾ ਕੋਰਾ ਜਿਹਾ ਪੈਣ ਦਾ ਸੰਭਾਵਨਾ ਸੀ ਉਹਦੇ ਵਿੱਚ ਪਾਣੀ ਲਾਇਆ ਸੀ, ਤੁਸੀਂ ਦੇਖ ਲਓ ਵੀ ਹੁਣ ਜੇ ਇਹਨੂੰ ਆਲੂ ਨੂੰ ਹੋਰ ਮੋਟਾ ਕਰਨਾ ਤਾਂ ਇਹ ਪਾਣੀ ਮੰਗਦਾ ਸੀਗਾ, ਤਾਂ ਪਾਣੀ ਲਾਉਣਾ ਪੈਣਾ ਸੀ। ਪਰ ਆਪਾਂ ਸਹਿਜ ਹੁਣ ਬਾਹਲਾ ਵੱਡਾ ਇਹਦਾ ਕਰਨਾ ਨਹੀਂ, ਕਿਉਂਕਿ ਸਹਿਜ ਵਧੀਆ ਬਣਿਆ ਹੋਇਆ,
ਕੰਪਨੀ ਦੇ ਮੁਤਾਬਕ ਜਿੰਨਾ ਆਪਾਂ ਨੂੰ ਚਾਹੀਦਾ ਉਨਾ ਸਾਈਜ਼ ਇਹ ਬਣਿਆ ਹੋਇਆ ਪੂਰਾ ਪ੍ਰੋਪਰ, ਹੈ ਨਾ। ਅਤੇ ਤਾਂ ਕਰਕੇ ਆਪਾਂ ਨੂੰ ਬਾਹਲੀ ਲੋੜ ਨਹੀਂ ਇਹਦੀ ਸਾਈਜ਼ ਵਧਾਉਣ ਦੀ। ਅਤੇ ਦੇਖ ਲਓ ਐਂ ਆ, ਜਿੱਥੇ ਜਿੱਥੇ ਕਿਤੇ ਪੂਰੀ ਉਹ ਹੋ ਜਾਂਦੀ ਨਾ, ਮਿੱਟੀ ਲੱਗਣ ਲੱਗ ਜਾਂਦੀ ਆ ਜਾਂ ਵੱਟ ਵੁੱਟ ਉੱਚੀ, ਜਿਹੜਾ ਸਪਰੇਅ ਵਾਲੇ ਪੰਪ ਦਾ ਗੇੜਾ ਨਾ, ਕਈ ਵਾਰ ਉਹ 'ਚ ਮਿੱਟੀ ਲੱਗਣ ਲੱਗ ਜਾਂਦੀ ਆ। ਜਿੱਥੇ ਜਿੱਥੇ ਸਪਰੇਅ ਵਾਲਾ ਪੰਪ ਨਹੀਂ ਨਿਕਲਿਆ ਹੋਇਆ ਉਹਦੇ ਵਿੱਚੋਂ ਮਿੱਟੀ ਲੱਗਣ ਲੱਗ ਜਾਂਦੀ। ਸਪਰੇਅ ਵਾਲਾ ਪੰਪ, ਹਾਂ ਸੱਚ, ਉੱਥੇ ਦੇਖ ਲਓ ਚੂਹਿਆਂ ਦੀ ਉਹ ਸੀਗੀ, ਚੂਹਿਆਂ ਨੇ ਪੱਟਿਆ ਹੋਇਆ, ਚੂਹਿਆਂ ਦੀ ਢੇਰੀ ਸੀ ਤਾਂ ਹੀ ਟਰੈਕਟਰ ਨੇ ਲੋਡ ਮੰਨਿਆ ਸੀ, ਨਹੀਂ ਤਾਂ ਉਹ ਕੋਈ ਲੋਡ ਮੰਨਦਾ ਨਹੀਂ ਹੈਗਾ। ਠੀਕ ਆ ਲੋ, ਦੇਖ ਲਓ ਵੀਰੇ, ਇਹ ਆਲੂ ਨੂੰ ਆਪਾਂ ਨਾ ਕੋਈ ਵੀ ਖਾਦਾਂ ਖੁਦਾਂ ਨਹੀਂ ਦਿੱਤੀਆਂ ਸੀਗੀਆਂ, 13045 ਦੀ ਇੱਕ ਸਪਰੇਅ ਕਰੀ ਸੀ ਇਹਦੇ 'ਤੇ। ਹੁਣ ਤੱਕ ਆਪਾਂ ਸਾਰੀਆਂ ਸਪਰੇਹਾਂ ਫੰਗੀਸਾਈਡ ਵਾਲੇ ਜਿਹੜੇ ਮਿਲਾ ਕੇ 4 ਸਪਰੇਹਾਂ ਕਰ ਚੁੱਕੇ ਹਾਂ। ਦੇਖੋ ਪਹਿਲੀ ਸਪਰੇ ਕਰੀ ਸੀ M45 ਦੀ, ਦੂਜੀ ਸਪਰੇ ਕਰੀ ਸੀਗੀ ਐਂਟਰਾਕੋਲ ਦੀ, ਤੀਜੀ ਕਰਜਟ ਉਹਦੀ ਇੱਕ ਸਾਈਡ ਦੀ, ਅਤੇ ਚੌਥੀ ਕਰੀ ਸੀ ਕਰਜਟ ਦੀ। ਬਸ ਇਹ ਸਪਰੇਹਾਂ ਕਰੀਆਂ, ਅਤੇ ਜਿਹੜੀ ਦੂਜੀ ਸਪਰੇ ਕਰੀ ਸੀ ਉਹਦੇ ਵਿੱਚ ਆਪਾਂ 13045 ਪਾਇਆ ਸੀ, ਅਤੇ ਪੂਰਾ ਪ੍ਰੋਪਰ ਸਾਈਜ਼ ਹੋਇਆ। ਅਤੇ ਇਹਦੇ ਬੋਰਨ ਵੀ ਪਾਈ ਸੀ ਨਾਲ ਆਪਾਂ, ਅਤੇ ਜਿੰਕ ਪਾਇਆ ਸੀਗਾ, ਆਹ ਚੀਜ਼ਾਂ ਪਾਈਆਂ। ਅਤੇ ਪੂਰਾ ਪ੍ਰੋਪਰ ਝਾੜ ਬਣਿਆ ਹੋਇਆ, ਪ੍ਰੋਪਰ ਸਾਈਜ਼ ਬਣਿਆ ਹੋਇਆ। ਅਤੇ ਕੀ ਚਾਹੀਦਾ ਵੀ ਆਪਾਂ ਹੁਣ ਵਾਧੂ ਬਿਨਾਂ ਮਤਲਬ ਤੋਂ ਖਰਚੇ ਕਰੀਏ। ਹਾਂ ਵੀਰੇ, ਇਹਨੂੰ 1.5 ਬੈਗ ਯੂਰੀਆ ਪਿਆ ਹੋਇਆ, ਬਸ 3 ਬੈਗ ਥੱਲੇ DAP ਪਾਇਆ ਸੀਗਾ, ਅਤੇ 3 ਬੈਗ DAP ਪਾਇਆ ਸੀ, ਅਤੇ 2 ਬੈਗ ਪੋਟਾਸ਼ ਦੇ ਸੀਗੇ, ਅਤੇ 1 ਬੈਗ ਯੂਰੀਏ ਦਾ। ਬਸ ਆਹ ਚੀਜ਼ ਆਪਾਂ ਦਿੱਤੀ ਸੀ। ਇਸ ਤੋਂ ਬਿਨਾਂ ਵੀਰੇ ਹੋਰ ਆਪਾਂ ਇਹਦੇ 'ਤੇ ਕੋਈ ਖਰਚਾ ਵਰਚਾ ਨਹੀਂ ਕਰਿਆ, ਕੁਛ ਵੀ ਨਹੀਂ ਕਰਿਆ ਇਸ ਤੋਂ ਬਿਨਾਂ ਵੀਰੇ। ਠੀਕ ਨਹੀਂ, ਹਾਂ ਪਾਣੀ ਜ਼ਰੂਰ ਇਹਨੂੰ ਕਾਫੀ ਪਾਣੀ ਲੱਗ ਗਏ ਹੋਣਗੇ, ਅਤੇ ਪਾਣੀ ਤਾਂ ਨਹੀਂ ਕੁਛ ਕਹਿ ਸਕਦਾ ਪਾਣੀ ਕਿੰਨੇ ਕੁ ਲੱਗ ਗਏ। ਅਤੇ ਕੀ ਜਾਣਗੇ ਜਿਹੜਾ ਪਖਰਾਜ ਆਲੂ ਆ ਯਾਰ ਵੀਰੇ, ਜੇ ਤੁਹਾਡਾ ਬੀਜ ਸੋਹਣਾ ਵਾ ਤਾਂ ਸਾਰਾ ਕੁਛ ਵਧੀਆ ਵਾ, ਫਿਰ ਤਾਂ ਬਿਨਾਂ ਖਰਚੇ ਤੋਂ ਹੀ ਆਲੂ ਹੋ ਜਾਂਦਾ, ਕੋਈ ਤੁਹਾਨੂੰ ਖਰਚੇ ਕਰਨ ਦੀ ਕੋਈ ਲੋੜ ਨਹੀਂ ਪੈਂਦੀ ਉਹ ਚੀਜ਼। ਠੀਕ ਨਹੀਂ ਵੀਰੇ, ਅਤੇ ਇਹਦੀਆਂ ਗੱਲਾਂ ਹੁੰਦੀਆਂ। ਅਤੇ ਐਵੇਂ ਆਪਾਂ ਬਿਨਾਂ ਮਤਲਬ ਤੋਂ ਰੇਹਾਂ ਦਵਾਈਆਂ ਕਮਲਿਆਂ ਨੂੰ ਚੱਕੇ, ਹੁਣ ਜੇ ਪਖਰਾਜ 'ਤੇ ਚਮਤਕਾਰ ਮਾਰਨ ਦਾ ਕੋਈ ਫਾਇਦਾ ਹੀ ਮੇਰੇ ਖਿਆਲ 'ਚ, ਪਖਰਾਜ ਤਾਂ ਨੋਰਮਲ ਤਰੀਕੇ ਨਾਲ ਹੀ ਇੰਨਾ ਹੋ ਜਾਂਦਾ। ਅਤੇ ਐਵੇਂ ਆਪਾਂ ਨੂੰ ਵਾਧੂ ਖਰਚਿਆਂ ਤੋਂ ਪਰਹੇਜ਼ ਹੀ ਕਰਨਾ ਚਾਹੀਦਾ ਵੀਰੇ ਹਰੇਕ ਫਸਲ ਦੇ ਵਿੱਚ, ਕਿ ਜੇ ਆਪਾਂ ਥੋੜ੍ਹੇ ਜਿਹੇ ਵੀ ਪੈਸੇ ਬਚਾਉਂਦੇ ਹਾਂ ਤਾਂ ਆਪਣਾ ਕਿੰਨਾ ਫਰਕ ਪੈ ਜਾਂਦਾ ਖਰਚਿਆਂ 'ਤੇ। ਜੇ ਆਪਾਂ ਐਵੇਂ ਬਿਨਾਂ ਮਤਲਬ ਤੋਂ ਇੰਨੇ ਇੰਨੇ ਰੁਪਈਏ ਖਰਚ ਕੇ ਸਪਰੇਹਾਂ 'ਤੇ ਜਾਂ ਕੁਛ ਵੀ ਚੀਜ਼ਾਂ ਵਰਤੀਏ, ਹੈ ਨਾ। ਅਤੇ ਪਹਿਲਾਂ ਦੇਖੋ ਆਪਣੀ ਫਸਲ ਦੀ, ਜੇ ਆਪਣੀ ਫਸਲ ਦੀ ਬੇਲ ਸੋਹਣੀ ਆ ਨਾ ਤਾਂ ਆਪਣੇ ਆਪ ਹੀ ਗਰੋਥ ਹੋ ਜਾਣੇ। ਅੱਜ ਇੱਕ ਵੀਰ ਦਾ ਮੈਨੂੰ ਫੋਨ ਆਇਆ, ਅਤੇ ਉਹ ਵੀਰ ਕਹਿੰਦਾ ਵੀ ਵੀਰੇ ਸਾਡੀ ਫਸਲ ਵੀ ਮੇਰੀ ਪਤਾ ਨਹੀਂ 60-65 ਦਿਨ ਦੀ ਹੋ ਗਈ, ਕਹਿੰਦਾ ਵੀਰੇ ਵੀ ਬੇਲ ਪੂਰੀ ਸੋਹਣੀ ਖੜੀ ਆ। ਵੀ ਕਹਿੰਦਾ ਵੀਰੇ ਦੁਕਾਨਦਾਰ ਕਹਿੰਦਾ ਕਿ ਹੁਣ ਇਹਦਾ ਝਾੜ ਨਹੀਂ ਵਧਣਾ, ਬਸ ਇੰਨਾ ਕੀ ਝਾੜ ਦੇਣਾ। ਉਹਦਾ ਯਾਨੀ ਕਿ 150 ਗੱਟੂ ਦਾ ਝਾੜ ਆਉਂਦਾ ਸੀਗਾ, 8 ਕਿਲੋ ਆਪਣਾ 4-4 ਕਿਲੋ ਆਇਆ ਸੀਗਾ ਨਾ ਉਹਦਾ, 150 ਗੱਟੂ ਦਾ ਝਾੜ ਆਉਂਦੇ। ਮੈਂ ਕਿਹਾ ਯਾਰ ਵੀਰੇ ਧੁੱਪਾਂ ਤਾਂ ਹੁਣ ਲੱਗਣ ਲੱਗੀਆਂ, ਤੇਰੀ ਬੇਲ ਝਾੜ ਕਿਉਂ ਨਹੀਂ ਵਧਣਾ, ਜੇ ਬੇਲ ਵਧੀਆ ਖੜੀ ਉਹਨੂੰ ਪਾਣੀ ਲਾ ਦਿਓ,
ਆਲੂ ਨੂੰ ਪਾਣੀ ਲਾ ਦੇ ਜੇ ਪਾਣੀ ਮੰਗਦਾ, ਅਤੇ ਉਹਦੇ ਸਪਰੇਅ 13045 ਦੀ ਸਪਰੇਅ ਕਰ ਲਾ, ਝਾੜ ਕਿਉਂ ਨਹੀਂ ਵਧਣਾ। ਕਹਿੰਦਾ ਵੀਰੇ ਬੇਲ ਪੂਰੀ ਹਰੀ ਗਰੋਥ ਖੜੀ ਹੈ, ਐਨ ਸੋਹਣੀ। ਮੈਂ ਕਿਹਾ ਫਿਰ ਇਹਨੂੰ ਕਿਉਂ ਨਹੀਂ ਝਾੜ ਵਧਣਾ ਵੀਰੇ ਤੂੰ ਇਹਨੂੰ? ਮੈਂ ਕਿਹਾ 80-90-95 ਦਿਨ 'ਤੇ ਲੈ ਜਾ LR ਨੂੰ। ਮੈਂ ਕਿਹਾ ਦੇਖੀ ਝਾੜ ਵੱਧਦਾ? ਮੈਂ ਕਿਹਾ ਆਹੀ ਤਾਂ ਦਿਨ ਆ, ਹੁਣ ਦਿਨ ਖੁੱਲ੍ਹ ਗਏ, ਹੁਣ ਦੇਖੀ ਆਲੂ ਦਾ ਸਾਈਜ਼ ਵੱਧਦਾ ਕਿਵੇਂ ਵੱਧਦਾ, ਭੱਜਿਆ ਜਾਂਦਾ ਸਾਈਜ਼। ਆ ਜਿਹੜੇ ਠੰਡ ਵਾਲੇ ਦਿਨ ਸੀ ਵੀਰੇ, ਉਹ ਤਾਂ 10 ਦਿਨ ਦੇ 'ਚੋਂ ਕੋਈ ਸਪਰੇਅ ਕਰੀ ਚਾਹੇ ਨਾ ਕਰੀ, ਉਹ ਤਾਂ ਇੱਕ ਬਰਾਬਰ ਹੀ ਆ। ਅਤੇ ਜੇ ਜਾਂ ਹੋਣ ਵਾਲੇ ਮੌਸਮ 'ਚ ਸਪਰੇਅ ਕਰ ਲਓ ਤਾਂ ਦੇਖਿਓ ਝਾੜ ਵੱਧਦਾ। ਹਾਂ, ਪਰ ਇਹ ਵੀ ਗੱਲ ਆ ਕਿ ਵੀਰੇ ਖੇਤ ਵੀ ਗਿੱਲੇ ਚਾਹੀਦੇ ਆ, ਪਾਣੀ ਜ਼ਰੂਰ ਲੱਗਿਆ ਹੋਵੇ, ਪਾਣੀ ਦੇ ਨਾਲ ਹੀ ਝਾੜ ਵਧਣਾ। ਕਈ ਵੀਰਾਂ ਦੇ ਖੇਤ ਸੁੱਕੇ ਆ, ਕਈ ਵੀਰ ਡਰਦੇ ਆ ਵੀ ਹੁਣ ਜੇ ਪਾਣੀ ਲਾਤਾ ਤਾਂ ਗਾਹਾਂ ਝੋਨੇ ਵੀ ਜਦੋਂ ਆਲੂ ਪੱਟਣੇ ਆ ਉਦੋਂ ਗਿੱਲਾ ਹੋ ਜੂ, ਮੀਂਹ ਨਾ ਆ ਜਾਵੇ। ਦੇਖੋ ਵੀਰੇ ਗੱਲ ਇਹ ਆ, ਮੀਂਹ ਕੀ ਪਤਾ ਕਦੋਂ ਆਉਣਾ, ਮੀਂਹ ਆਵੇ ਜਾਂ ਨਾ ਆਵੇ ਕੁਛ ਪਤਾ ਥੋੜ੍ਹੀ ਆ ਮੀਂਹ ਦਾ, ਹੈ ਨਾ। ਕਿ ਆਪਾਂ ਆਪਣੀ ਫਸਲ ਨੂੰ ਸੁਕਾ ਲਈਏ ਉਹ ਕੋਈ ਫਾਇਦਾ ਨਹੀਂ ਹੈਗਾ, ਕਿ ਆਪਣੀ ਫਸਲ ਨੂੰ ਸੁਕਾਉਣ ਦੇ ਕੋਈ ਨਹੀਂ ਹੈਗਾ। ਕਿ ਆਪਣਾ ਵਧੀਆ ਤਰੀਕੇ ਨਾਲ ਆਪਣਾ ਆਪਦੀ ਦੇਖ ਕੇ ਫਸਲ ਨੂੰ ਕਰੋ ਵੀ, ਜੇ ਪਾਣੀ ਲਾਉਣ ਵਾਲਾ ਤਾਂ ਲਾਓ ਯਾਰ ਵੀਰੇ ਪਾਣੀ, ਠੀਕ ਨਹੀਂ? ਐਵੇਂ ਦੋ ਚਿੱਟੇ ਮਨ ਦੇ ਵਿੱਚ ਵੀਰੇ ਆਪਾਂ ਨੁਕਸਾਨ ਹੀ ਕਰਾਉਂਦੇ ਹੁੰਦੇ। ਮੈਂ ਵੀ ਦੋ ਚਿੱਟੇ ਮਨ 'ਚ ਜੀ, ਕਿਸੇ ਦੀ ਸਲਾਹ ਲੈ ਲਓ ਵੀਰੇ, ਨਾਲ ਲੱਗਦੇ ਕਿਸੇ ਬੰਦੇ ਦੀ ਸਲਾਹ ਲੈ ਲਓ, ਸਿਆਣੇ ਬੰਦੇ ਤੋਂ ਪੁੱਛ ਲਈਦਾ ਹੁੰਦਾ। ਦੋ ਬੰਦਿਆਂ ਦੀ ਸਲਾਹ ਦੋ ਬੰਦਿਆਂ ਦੀ ਹੁੰਦੀ ਆ, ਇਕੱਲੇ ਦੀ ਹੁੰਦੀ ਆ, ਹੈ ਨਾ। ਵੀ ਜੇ ਪਾਣੀ ਲਾਉਣ ਵਾਲਾ ਤਾਂ ਪਾਣੀ 'ਚ ਵੀਰੇ ਜ਼ਰੂਰ ਲਾਓ, ਜੇ ਆਲੂ ਛੋਟੇ ਆ ਤੁਹਾਡੇ ਪਤਾ ਵੀ ਜੇ ਤੁਹਾਡਾ ਸਾਈਜ਼ ਨਹੀਂ ਵਧਿਆ ਤਾਂ ਉਹਨੂੰ ਪਾਣੀ ਲਾਓ ਵੀਰੇ, ਉਹਨੂੰ ਇਕੱਲੀਆਂ ਸਪਰੇਹਾਂ ਨਾ ਕਰੋ। ਸਪਰੇਹਾਂ ਕਰਨ ਤੋਂ ਪਹਿਲਾਂ ਪਾਣੀ ਸਪਰੇਹਾਂ ਕਰ ਦਿਉ, ਫਿਰ ਮਗਰ ਪਾਣੀ ਲਾ ਦਿਉ। ਇਹ ਚੀਜ਼ਾਂ ਦਾ ਜ਼ਰੂਰ ਧਿਆਨ ਰੱਖੋ ਵੀਰੇ, ਠੀਕ ਨਹੀਂ? ਇਹ ਚੀਜ਼ਾਂ ਦੇਣੀਆਂ ਪੈਣੀਆਂ ਧਿਆਨ ਵੀਰੇ। ਉੱਦਣ ਨਾ ਯਾਰ ਅੱਖ 'ਚ ਲੱਗਿਆ, ਇੰਨੀ ਜ਼ੋਰ ਦੀ ਮਿੱਟੀ ਅੱਖ 'ਚ ਲੱਗੀ ਨਾ, ਮੈਂ ਮੂਹਰਲੇ ਪਾਸੇ ਖੜ੍ਹਾ ਸੀ। ਇਹ ਨਾ ਜੇ ਦੂਰ ਖੜ੍ਹਾ ਬੰਦਾ ਮੂਹਰਲੇ ਪਾਸੇ ਨੂੰ ਬਹੁਤ ਮਿੱਟੀ ਮਾਰਦਾ ਵਾ, ਅਤੇ ਬਹੁਤ ਮਿੱਟੀ ਲੱਗੀ ਅੱਖ 'ਤੇ, ਇੰਨੀ ਜ਼ੋਰ ਦੀ ਲੱਗੀ, ਆਉਣ ਲੱਗਿਆ ਵੀ ਪਤਾ ਨਹੀਂ ਕੀ ਵੱਜਿਆ ਹੁੰਦਾ ਵਾ।